बाबा श्री चंद जी श्री गुरु नानक देव जी दे वड्डे सपुत्र सन अते उदासी संप्रदाय दे बानी सन, जिन्हां दा जन्म पंजाब दे अजोका जिला कपूरथला विच सुल्तानपुर लोधी विखे होया। हिंद दी धरती उत्ते समय समय उत्ते भगवान ने इंसानियत दे तपदे हिरदिआं नूं ठारन वास्ते अनेकां वार अवतार धारिया है, जिन्हां विच परमात्मा दा इक साक्षात रूप बाबा श्री चंद जी दे रूप विच वी वेखण नूं मिलदा है। बाबा श्री चंद जी दे जीवन ते जेकर झात मारीए तां उन्हां दा अवतार बेदी वंश विच होया सी। आप जी दे दादा जी मेहता कालू जी राय भोए दी तलवंडी दे पटवारी सन ते दादी माता तृप्ता जी सन। आप जी दे पिता दो जहान दे वाली श्री गुरु नानक देव जी अते माता जगत माता सुलखणी जी सन। आप जी दी भूआ जिन्हां नूं आप जी दी बाल अवस्था दौरान ही पता चल गया सी कि आप कोई मामूली बालक नहीं सगो आप निरंकार दे ही रूप हो। इंटरनेट दे माध्यम अनुसार आ जन्म समय ही आप जी दे सीस उत्ते सुनहरी बावराना कन विच मास दा मुंदरा ते तन ते विभूति भी कुदरती ही मली होई सी, जिस नूं वेख के हर कोई यही कहिंदा सी कि भगवान शिव ने अवतार धारण किया है। धार्मिक साखियां अनुसार बाबा श्री चंद जी दे भरा लक्ष्मी चंद जी एक दिन शिकार कर रहे सन ते उन्होंने हिरन ते होर जानवर का शिकार किया तां बाबा श्री चंद जी महाराज जी ने कहा कि किसी जीव की हत्या करना पाप है ते इसका लेखा तुहानू देना ही पैना है। तां बाबा लक्ष्मी दास जी ने कहा कि असी गुरु नानक दे पुत्र हाँ सानू भी लेखा देना पैना है। तां बाबा जी ने कहा कि कर्मा का लेखा तो हर एक नू ही देना पैंदा है, जिस ते बाबा लक्ष्मी चंद जी ने कहा कि असी हुणे ही इह लेखा दे दिंदे हाँ ते सने परिवार ओह घोड़े ते बैठ के सचखंड लेखा देण लई चले गए, जिस ते बाबा जी दे सेवक कमलिया जी ने कहा कि महाराज जी तुसी उदासी हो ते लक्ष्मी दास जी सने परिवार सचखंड जा रहे हन, इस तरह बेदी वंश किदां चलू। तां भगवान जी ने तुरंत अपनी बाहां नूं चार जोन लगभग 40 मील लंबा करके अपने भतीजे धर्मचंद जी नूं धरती ते उतारिया ते पालन पोषण किया, जिस तों बेदी वंश अज तक लोकां दी सेवा कर रहा है। बाबा जी ने जिस अस्थान उत्ते बाहां लंबी कीती सी ओह अस्थान डेरा बाबा नानक विखे पिंड पखो के विखे स्थित है। इस तो इलावा बाबा जी ने होर अनेकां चमत्कार कीते ते आम जनता नूं तारदे होए लगभग 150 साल दी उम्र विच अकाल पुरख दे चरणा विच वलीन हो गए। हर अवतार पूर्व जो देश विदेश विच संगतां बड़ी धूमधाम नाल मनाउंदियां हन अते आप जी दे अस्थाना उते सीस निवा के मूहों मंगियां मुरादा प्राप्त करदियां हन। धन धन बाबा श्री चंद जी, धन धन बाबा श्री चंद जी। आप सच्चे साहिबा क्या नहीं करते रे, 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 सच्चे साहिबा क्या नहीं करते रे, सच्चे साहिबा क्या नहीं करते रे, सच्चे साहिबा क्या नहीं करते रे, सच्चे साहिबा।
क्या नहीं करते रे, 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 साचे साहेबा क्या नहीं करते रे, साचे साहेबा क्या नहीं करते रे। करता तेरे सब किछ है, करता तेरे सब किछ है, करता तेरे सब किछ है, जिस देहे सो पावे, जिस देहे सो पावे, सदा सिफत सलाह तेरी, सदा सिफत सलाह तेरी, सदा सिफत सलाह तेरी, नाम मन बसावे, नाम मन बसावे, साचे साहिबा क्या नहीं करते रे। पटियाला शहर दे विच माई सरां दे नेड़े बाबा जी का अस्थान बनिया होया है, जिथे सारा दिन गुरु ग्रंथ साहब जी की सेवा पाठ चलता रहिंदा है। इस अस्थान ते बाबा करमवीर सिंह बेदी जी सेवा निभा रहे हैं। आओ जानते हाँ कि बाबा करमवीर सिंह बेदी जी इस अस्थान ते किस तरह सेवा निभाते हैं। ਪਹਿਲਾਂ ਤਾਂ ਮੈਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਤੇ ਦਿਸਾਈ ਪਾਵਾਂਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਬਣਾਇਆ ਤਕਰੀਬਨ 1983-84 ਦੇ ਵਿੱਚ ਵੱਡੇ ਮਹਾਂਪੁਰਸ਼ਾਂ ਨੇ, ਬਾਬਾ ਕਰਤਾਰ ਸਿੰਘ ਜੀ ਬੇਦੀ ਜੀ ਨੇ ਸਮੂਹ ਪਟਿਆਲੇ ਦੀ ਇਲਾਕੇ ਦੀ ਸ਼ਾਸਕ ਦੇ ਸਹਿਯੋਗ ਦੇ ਨਾਲ ਜਿਨ੍ਹਾਂ ਨੇ ਇਹ ਸਥਾਨ ਬਾਬਾ ਸ਼੍ਰੀ ਸਿੰਘ ਜੀ ਦਾ ਬਣਾਇਆ ਸੀ। ਅਤੇ ਮੇਰੇ ਤੋਂ ਪਹਿਲਾਂ ਸੇਵਾ 'ਤੇ ਬਾਬਾ ਕਰਤਾਰ ਸਿੰਘ ਜੀ ਬੇਦੀ, ਉਹਨਾਂ ਤੋਂ ਪਹਿਲੇ ਬਾਬਾ ਜਗਤ ਸਿੰਘ ਜੀ ਬੇਦੀ ਪਿਸ਼ਾਵਰ ਵਾਲੇ, ਉਹ ਸੇਵਾ 'ਤੇ ਸੀ, ਜੋ ਕਿ ਪਿਸ਼ਾਵਰ 'ਚ ਬਾਬਾ ਸ਼੍ਰੀ ਚੰਦਰ ਜੀ ਦਾ ਇਤਿਹਾਸਿਕ ਅਸਥਾਨ ਸੀ, ਅਤੇ ਪੰਜ ਜੋਤਾਂ ਦਾ, ਜਿੱਥੇ ਪੰਜ ਜੋਤਾਂ ਜੱਗਿਆ ਕਰਦੀਆਂ ਸੀ। ਉਸ ਅਸਥਾਨ ਦਾ ਇਤਿਹਾਸ ਇਸ ਤਰ੍ਹਾਂ ਸੀ ਕਿ ਭਾਈ ਪਰਾਗਾ ਜੀ ਇੱਕ ਹੋਏ, ਗੁਰੂ ਨਾਨਕ ਸਾਹਿਬ ਦੇ ਸਮੇਂ ਉਹਨਾਂ ਨੇ ਸਿੱਖੀ ਲਈ, ਮਨ ਵਿੱਚ ਉਪਰਾਮਤਾ ਹੋਣ ਦੇ ਕਾਰਨ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਮੈਂ ਗ੍ਰਸਥ ਤੋਂ ਉਪਰਾਮ ਲੈ, ਤਾਂ ਸਤਿਗੁਰੂ ਜੀ ਨੇ ਉਹਨਾਂ ਨੂੰ ਕਿਹਾ ਵੀ ਹਜੇ ਤੁਹਾਡੇ ਉਪਰਾਮਤਾ ਦਾ ਸਮਾਂ ਨਹੀਂ ਆਇਆ ਅਤੇ ਤੁਸੀਂ ਗ੍ਰਸਥ ਧਾਰਨ ਕਰੋ। ਤਾਂ ਭਾਈ ਪਰਾਗਾ ਜੀ ਨੇ ਗ੍ਰਸਥ ਧਾਰਨ ਕੀਤਾ, ਜਿਨ੍ਹਾਂ 'ਚ ਉਹਨਾਂ ਦੀਆਂ ਸੰਤਾਨਾਂ ਵੀ ਹੋਈਆਂ, ਪਰ ਮਨ ਉਹਨਾਂ ਦਾ ਗ੍ਰਸਥ 'ਚ ਰਹਿ ਕੇ ਵੀ ਉਪਰਾਮ ਹੀ ਰਿਹਾ। ਪਰ ਜਦੋਂ ਸਮਾਂ ਪਾ ਕੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਪਿਸ਼ਾਵਰ ਵੱਲ ਯਾਤਰਾ ਕਰਦੇ ਕਰਦੇ, ਸਿੰਘ ਛੱਟੇ ਵੱਲ ਯਾਤਰਾ ਕਰਦਿਆਂ ਪਿਸ਼ਾਵਰ ਵੱਲ ਗਏ, ਤਾਂ ਉਸ ਵੇਲੇ ਭਾਈ ਪਰਾਗਾ ਜੀ ਨੇ ਗੁਰੂ ਨਾਨਕ ਸਾਹਿਬ ਦਾ ਹੀ ਰੂਪ ਜਾਣ ਕੇ ਬਾਬਾ ਸ਼੍ਰੀ ਚੰਦਰ ਜੀ ਨੂੰ ਨਮਸਕਾਰਾਂ ਕੀਤੀਆਂ। ਆਉਣ ਦੀ ਖੁਸ਼ੀ 'ਚ ਜੋਤਾਂ ਵੀ ਪੰਜ ਬਾਲੀਆਂ ਉਸ ਅਸਥਾਨ 'ਤੇ, ਬਾਬਾ ਜੀ ਦਾ ਇਤਿਹਾਸਿਕ ਅਸਥਾਨ ਸੀ ਪੰਜ ਜੋਤਾਂ, ਅਤੇ ਉਸੇ ਅਸਥਾਨ 'ਤੇ ਹੀ ਸਾਡੇ ਵੱਡੇ ਬਾਬਾ ਜੀ ਬਾਬਾ ਜਗਤ ਸਿੰਘ ਜੀ ਬੇਦੀ ਸੇਵਾ ਕਰਿਆ ਕਰਦੇ ਸੀ। ਜੋ 47 ਦੀ ਵੰਡ ਤੋਂ ਬਾਅਦ ਇਸ ਇੱਧਰ ਆ ਗਏ, ਪਟਿਆਲੇ ਵਿੱਚ ਭਾਰਤ ਵਿੱਚ ਆ ਗਏ, ਅਤੇ ਫਿਰ ਮੁੜ ਕੇ ਜਦੋਂ ਸੰਗਤਾਂ ਨੂੰ ਮਿਲਣ ਵਾਸਤੇ ਗਏ ਅਤੇ ਉੱਥੇ ਬਾਬਾ ਜਗਤ ਸਿੰਘ ਜੀ ਬੇਦੀ ਅਕਾਲ
ਕਾਲ ਗੁਆਂਢੀ ਚੱਲੀ ਵੀ ਪਈ ਹੈ। ਲਗਭਗ 1983 ਦੇ ਵਿੱਚ ਇਹ ਸਥਾਨ ਸਾਰੀਆਂ ਸੰਗਤਾਂ ਨੇ, ਫਿਰ ਪਿਸ਼ਾਵਰ ਦੀਆਂ ਜਿੰਨੀਆਂ ਸੰਗਤਾਂ ਸੀ ਜੋ ਉਧਰੋਂ ਸਾਰੀਆਂ ਆਈਆਂ ਸੀਗੀਆਂ, ਅਤੇ ਜੋ ਇੱਧਰ ਦੀਆਂ ਵੀ ਸੰਗਤਾਂ ਸੀ ਸਾਰਿਆਂ ਨੇ ਰਲ ਕੇ ਅਤੇ ਇਹ ਸਥਾਨ 'ਤੇ ਲਿਆ। ਸਾਰਿਆਂ ਦੇ ਸਹਿਯੋਗ ਨਾਲ ਇਹ ਸਥਾਨ ਲਿੱਤਾ ਗਿਆ ਅਤੇ ਫਿਰ ਇਸ ਸਥਾਨ ਦੀ ਉਸਾਰੀ ਦਾ ਕੰਮ ਕਰਦਾ। ਮਾਤਾ ਸ਼੍ਰੀ ਚੰਦਰ ਜੀ ਨੇ ਵੀ ਗੁਰਬਾਣੀ ਦੇ ਅਨੁਸਾਰ ਬਹੁਤ ਕਿਤਾਬਾਂ ਲਿਖੀਆਂ ਨੇ, ਅਤੇ ਉਹਨਾਂ ਨੇ ਆਪਣੇ ਅਨੁਆਈਆਂ ਨੂੰ ਵੀ ਇਹ ਕਿਹਾ ਹੋਇਆ ਕਿ ਤੁਸੀਂ ਵੀ ਗੁਰਬਾਣੀ ਵਗੈਰਾ ਦੇ ਟੀਕੇ ਕਰੋ, ਹੋਰ ਜਿੰਨਾ ਵੱਧ ਤੋਂ ਵੱਧ ਜ਼ਿਆਦਾ ਪ੍ਰਚਾਰ ਹੋ ਸਕਦਾ ਤੁਸੀਂ ਗੁਰਬਾਣੀ ਦਾ ਪ੍ਰਚਾਰ ਕਰੋ। ਇਸ ਵਿਚਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਜਿੱਥੇ ਵੀ ਗਏ ਨੇ ਉਹਨਾਂ ਨੇ ਨਾਨਕ ਨਾਮ ਲੇਵਾ ਪ੍ਰਚਾਰ ਕੀਤਾ ਅਤੇ ਨਾਨਕ ਪੰਥੀ ਪੈਦਾ ਕੀਤੇ ਜੋ ਕਿ ਗੁਰੂ ਨਾਨਕ ਸਾਹਿਬ ਨੂੰ ਆਪ ਵੀ ਮੰਨਦੇ ਰਹੇ ਨੇ ਅਤੇ ਉਹਨਾਂ ਦੇ ਅਨੁਵਾਈ ਵੀ ਜਿੰਨੇ ਵੀ ਨੇ ਸਾਰੇ ਗੁਰੂ ਨਾਨਕ ਸਾਹਿਬ ਨੂੰ ਮੰਨਦੇ ਰਹੇ ਨੇ ਅਤੇ ਮੰਨਦੇ ਵੀ ਹੈ ਅਤੇ ਮੰਨਦੇ ਰਹਿਣਗੇ। ਇਸ ਗੁਰੂ ਘਰ ਦੇ ਵਿੱਚ ਕੀ ਸੇਵਾ ਦੇ ਕੰਮ ਹੁੰਦੇ ਨੇ? ਗੁਰੂ ਘਰ ਵਿੱਚ ਤਾਂ ਆਏ ਗਏ ਦੀ ਜੋ ਸੇਵਾ ਹੈ ਉਹ ਹੁੰਦੀ ਹੈ, ਬਾਕੀ ਜੋ ਵੀ ਕਿਉਂਕਿ ਇਹ ਅਸਥਾਨ ਖਾਸ ਤੌਰ 'ਤੇ ਬਾਬਾ ਸ਼੍ਰੀ ਚੰਦਰ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਸ ਹਿਸਾਬ ਦੇ ਨਾਲ ਹੋਰ ਇਸ ਤੋਂ ਇਲਾਵਾ ਕੀ ਕੰਮ ਹੁੰਦੇ ਆ ਸੇਵਾ ਪਾਣੀ ਦੇ, ਜਿਵੇਂ ਦਾਰੂ ਪੱਟੀ ਯਾਨੀ ਕਿ ਮਲਮ ਪੱਟੀ ਜਾਂ ਝਾੜਾ ਵਗੈਰਾ ਜਾਂ ਕੁਛ ਹੋਰ ਆਦਿ? ਨਹੀਂ ਥੋੜ੍ਹੇ ਬਹੁਤਾ ਨਹੀਂ, ਚੌਂਕੀ ਚੌਂਕੀ ਕੋਈ ਨਹੀਂ ਲੱਗਦੀ ਜੀ, ਬਾਕੀ ਇਹ ਵੀ ਥੋੜ੍ਹਾ ਬਹੁਤਾ ਦਵਾ ਦਾਰੂ ਜਿਵੇਂ ਵੱਡੇ ਬਾਬਾ ਜੀ ਕਰਿਆ ਕਰਦੇ ਸੀ ਉਸ ਹਿਸਾਬ ਦੇ ਨਾਲ, ਥੋੜ੍ਹਾ ਬਹੁਤਾ ਜਿੰਨਾ ਕੁ ਗਿਆਨ ਹੈਗਾ ਉਸ ਹਿਸਾਬ ਦੇ ਨਾਲ ਕਰਦੀ ਵੀ ਹੈ ਸੰਗਤ ਦੀ ਸੇਵਾ। ਤਾਂ ਉਹਦੇ ਗੁਰਬਾਣੀ ਦਾ ਪ੍ਰਚਾਰ ਸੰਗਤਾਂ ਅਤੇ ਗੁਰਬਾਣੀ ਵਗੈਰਾ ਪਾਠ ਕਰਦੇ ਰਹਿੰਦੇ ਹਨ? ਹਾਂ ਜੀ ਹਾਂ, ਰੋਜ਼ਾਨਾ ਜਿੱਥੋਂ ਵੱਡੇ ਬਾਬਾ ਜੀ ਦਾ ਆਈ ਸੰਗਤ ਨੂੰ ਇੱਕੋ ਹੀ ਸੁਨੇਹਾ ਹੁੰਦਾ ਸੀ ਕਿ ਜਿਹੜਾ ਵੀ ਆਵੇ ਮੈਨੂੰ ਮਿਲਣ ਤੋਂ ਪਹਿਲੇ ਪੰਜ ਮਾਲਾ ਸਤਨਾਮ ਵਾਹਿਗੁਰੂ ਅਤੇ ਇੱਕ ਜਪਜੀ ਸਾਹਿਬ ਇੱਕ ਚੁਪਈ ਸਾਹਿਬ ਦਾ ਪਾਠ ਹੀ ਹਾਜ਼ਰੀ ਪਹਿਲੇ ਲਗਾਵੇ, ਬਾਅਦ 'ਚੋਂ ਆ ਕੇ ਮਿਲੂੰਗੇ। ਅਤੇ ਕੋਈ ਸੇਵਾ ਉਸੇ ਤਰ੍ਹਾਂ ਹੀ ਚੱਲ ਰਹੀ ਹੈ, ਜਿਹੜੀ ਵੀ ਸੰਗਤ ਆਉਂਦੀ ਹੈ ਆ ਕੇ ਮੂਲ ਮੰਤਰ ਦਾ ਜਾਪ, ਗੁਰਮੰਤਰ ਜਾਪ, ਸੁਖਮਨੀ ਸਾਹਿਬ, ਜਪਜੀ ਸਾਹਿਬ ਹਾਜ਼ਰੀਆਂ ਭਰਦੀ ਹੈ, ਗੁਰੂ ਚਰਨਾਂ 'ਚ ਅਰਦਾਸ ਕਰਦੀ ਅਤੇ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਮੈਂ ਤੁਹਾਡੇ ਕੋਲ ਇੱਕ ਹੋਰ ਕੁਐਸਚਨ ਪੁੱਛਣਾ ਚਾਹਾਂਗਾ ਜੀ ਆਪਣੇ ਚੈਨਲ ਦੀ ਤਰਫੋਂ, ਕਿ ਅੱਜ ਕੱਲ੍ਹ ਤਾਂ ਪਿਛਲੀ ਸਰਕਾਰਾਂ ਦੇ ਸਮੇਂ ਵੀ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੇਅਦਬੀਆਂ ਹੋ ਰਹੀਆਂ, ਜਦਕਿ ਸਰਕਾਰਾਂ ਇਹਨਾਂ ਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕਰ ਰਹੀਆਂ ਕਿ ਇੱਦਾਂ ਦਾ ਕੰਮ ਨਾ ਹੋਵੇ, ਪਰ ਫਿਰ ਵੀ ਇਹ ਕਾਂਡ ਕਿਉਂ ਹੋ ਰਹੇ ਨੇ? ਦੇਖੋ ਜੀ, ਇਹ ਤਾਂ ਛੋਟੀ ਸੋਚ ਦੀ ਗੱਲ, ਛੋਟੀ ਸੋਚ ਕਰਕੇ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਜਾਣਿਆ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਕੀਤਾ, ਗੁਰੂ ਗ੍ਰੰਥ ਸਾਹਿਬ ਦੇ ਗਿਆਨ ਨੂੰ ਸਮਝਿਆ ਨਹੀਂ, ਕੋਈ ਲੋਕ ਇਹ ਕੰਮ ਕਰ ਰਹੇ ਜਿਹੜਾ ਕਿਸੇ ਧਰਮ ਨੂੰ ਮੰਨਦਾ ਨਹੀਂ। ਮੈਂ ਤਾਂ ਇਹੀ ਕਹਾਂਗਾ ਕਿ ਕਿਸੇ ਵੀ ਧਰਮ, ਕਿਉਂਕਿ ਕੋਈ ਵੀ ਧਰਮ ਦੂਸਰੇ ਧਰਮ ਦਾ ਨਿਰਾਦਰ ਕਰਨਾ ਨਹੀਂ ਸਿੱਖਦਾ, ਕਿਸੇ ਧਾਰਮਿਕ ਗ੍ਰੰਥ ਦਾ ਜਾਂ ਕਿਸੇ ਵੀ ਧਾਰਮਿਕ ਪੀਰ ਪੈਗੰਬਰ ਦਾ ਨਿਰਾਦਰ ਕਰਨਾ ਨਹੀਂ ਸਿੱਖਦਾ। ਧਰਮ ਸਾਰੇ ਬਰਾਬਰ ਨੇ, ਸਾਰਿਆਂ ਨੂੰ ਬਰਾਬਰ ਹੈ, ਹਰ ਧਰਮ ਦੇ ਅਨੁਯਾਈ ਨੂੰ ਮੰਨਣ ਵਾਲੇ ਨੂੰ ਦੂਸਰੇ ਧਰਮ ਦਾ ਸਤਿਕਾਰ ਕਰਨਾ, ਇਹ ਸਾਨੂੰ ਗੁਰੂ ਸਾਹਿਬ ਨੇ ਦੱਸਿਆ। ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਦਾ ਮਾੜਾ ਜੀ। ਹੁਣ ਗੁਰੂ ਆਪਣਾ ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਦਿਵਸ ਆ ਰਿਹਾ, ਉਸ ਬਾਰੇ ਤੁਹਾਡੇ ਕੀ ਪ੍ਰੋਗਰਾਮ ਹੋਣਗੇ? ਦੇਖੋ ਜੀ, ਅੱਗੇ ਤਾਂ ਹਰ ਸਾਲ ਬਾਬਾ ਸ਼੍ਰੀ ਚੰਦਰ ਜੀ ਦੇ ਆਗਮਨ ਦਿਵਸ 'ਤੇ ਲੜੀਆਂ ਅਖੰਡ ਪਾਠ ਸਾਹਿਬਾਂ ਦੀਆਂ ਚੱਲਦੀਆਂ ਨੇ, ਜੋ ਕਿ ਲਗਭਗ 40-45 ਦਿਨ ਪਹਿਲਾਂ ਹੀ ਆਰੰਭ ਹੋ ਜਾਂਦੀਆਂ ਨੇ। ਅਖੰਡ ਪਾਠ ਸਾਹਿਬ ਤਾਂ ਚਲੋ ਹੁਣ ਵੀ ਚੱਲ ਰਹੇ ਨੇ, ਪਰ ਹਰ ਸਾਲ ਬਾਬਾ ਜੀ ਦੇ ਪ੍ਰਕਾਸ਼ ਪੁਰਬ ਤੋਂ 7 ਦਿਨ ਪਹਿਲਾਂ ਸੰਪਟ ਪਾਠ ਸਾਹਿਬ ਜੀ ਦੀ ਪ੍ਰਾਰੰਭਤਾ ਹੁੰਦੀ ਹੈ, ਜਿਹਦਾ ਬਾਬਾ ਜੀ ਦੇ ਪ੍ਰਕਾਸ਼ ਆਗਮਨ ਵਾਲੇ ਦਿਨ ਭੋਗ ਪੈਂਦਾ ਹੈ। ਅਤੇ ਰੋਜ਼ਾਨਾ ਹੀ ਸੰਗਤਾਂ ਆ ਕੇ ਮੂਲ ਮੰਤਰ ਦੇ ਜਾਪ, ਸੁਖਮਨੀ ਸਾਹਿਬ ਦੇ ਜਾਪ 1.25 ਲੱਖ ਕਰਦੀਆਂ, ਜਪਜੀ ਸਾਹਿਬ ਦੇ, ਸੁਖਮਨੀ ਸਾਹਿਬ ਦੇ ਜਾਪ 250-500 ਦੇ ਕਰੀਬ, ਇਸ ਤਰ੍ਹਾਂ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ। ਪਰ ਕਿਉਂਕਿ ਹੁਣ ਅੱਜ ਦਾ ਜੋ ਸਮਾਂ ਜਾ ਰਿਹਾ, ਅੱਜ ਦੇ ਸਮੇਂ ਦੇ ਵਿੱਚ COVID-19 ਚੱਲ ਰਿਹਾ ਹੈ ਜਾਂ ਕਰੋਨਾ ਵਾਇਰਸ ਚੱਲ ਰਿਹਾ, ਇਸ ਦੇ ਚੱਲਦਿਆਂ ਇਸ ਦੇ ਮੱਦੇਨਜ਼ਰ ਰੱਖਦਿਆਂ ਪ੍ਰੋਗਰਾਮ ਕਿਸੇ ਕਿਸਮ ਦਾ ਵੀ ਉਲੀਕਿਆ ਨਹੀਂ, ਪਰ ਸੂਖਮ ਰੂਪ ਦੇ ਵਿੱਚ ਬਾਬਾ ਜੀ ਦਾ ਜੋ ਆਗਮਨ ਦਿਵਸ ਹੈ ਉਹ ਨਿੱਜੀ ਤੌਰ 'ਤੇ ਆਪਾਂ ਮਨਾਵਾਂਗੇ ਜੀ, ਅੰਦਰ ਆਪਣਾ ਛੋਟਾ ਜਿਹਾ ਕਰਕੇ ਪਾਠ ਖਾ ਕੇ ਭੋਗ ਪਵਾ ਕੇ ਅਰਦਾਸ ਕਰ ਦਿੱਤੀ ਜੀ। ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਕੁਛ ਦੱਸਣ ਲਈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਖਾਲਸਾ। ਵਾਹਿਗੁਰੂ ਚੈਨਲ ਤੋਂ ਤੁਹਾਡਾ ਸਮਾਂ ਲੈਣ ਲਈ ਬਹੁਤ ਬਹੁਤ ਧੰਨਵਾਦ। ਦਸ ਵੱਲੋਂ ਵੀ ਕ੍ਰਾਈਮ ਨਿਊਜ਼ ਚੈਨਲ ਦਾ ਅਤੇ ਅਰਥਿੰਗ ਨਿਊਜ਼ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਆਪ ਜੀ ਨੇ ਆ ਕੇ ਇਸ ਸਥਾਨ 'ਤੇ
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਜੋ 526ਵਾਂ ਆਗਮਨ ਪੁਰਬ 27 ਤਰੀਕ ਨੂੰ ਆ ਰਿਹਾ ਹੈ 27 ਅਗਸਤ ਨੂੰ, ਉਸ ਦੀ ਕਵਰੇਜ ਦਾ ਆਪ ਜੀ ਨੇ ਕੀਤਾ ਹੈ, ਕੋਸ਼ਿਸ਼ ਆਪ ਕੀਤੀ ਹੈ ਅਤੇ ਆਪ ਦਾ ਬਹੁਤ ਬਹੁਤ ਧੰਨਵਾਦ।